ताड़ी मार दी कि नहीं? बुलट किदा स्टार्ट होंदा भाई? देख कितनी सोहनी आवाज है बुलट की। चाबी तो लाई मैं सिर्फ स्टेज की बुलट ਨੂੰ ਤਾੜੀਆਂ ਪੈਂਦੀਆਂ ਜਦੋਂ ਅਸਲ 'ਚ ਬੁਲਟ ਹੁੰਦਾ ਨਾ ਤਾਂ ਸਾਰੀਆਂ ਭੱਜ ਜਾਂਦੀਆਂ ਹੁੰਦੀਆਂ ਸਾਈਡ ਤੇ ਹੈ ਕਿ ਨਹੀਂ ਸੱਚੀ ਗੱਲ ਮੰਨਦੇ ਕਿ ਨਹੀਂ ਇਹ ਆ ਬਈ ਬੁਲਟ ਅੱਛਾ ਬੁਲਟ ਨੂੰ ਚਲਾਉਣ ਦਾ ਸਵਾਦ ਆਉਂਦਾ ਆਰਾਮ ਨਾਲ ਚਲਾਉਣ 'ਚ ਹੈ ਕਿ ਨਹੀਂ ਆਰਾਮ ਨਾਲ ਚਲਾਵੇ ਬੰਦਾ पर फिर पता नहीं की दिखता वही स्पीड बढ़ जाती है हुण बंदा आराम नाल जा रहा अगे जाके मगला कहना सारा तेल घट हौली चलाओ एक मैं कहना बई बाई नूं तैयार कर लो बाई रेडी ने हेलो हैं ਤੇ ਇਹ ਤੋਂ ਬਾਅਦ ਬਈ ਜਿਨ੍ਹਾਂ ਤੋਂ ਬੁਲਟ ਨਹੀਂ ਚਲਾ ਸਹਾਰ ਹੁੰਦਾ ਕਿਉਂਕਿ ਬੁਲਟ ਤੇਲ ਬਹੁਤ ਪੈਂਦਾ ਉਹ ਫਿਰ ਸਸਤੀ ਚੀਜ਼ ਕਰ ਲੈਂਦੇ ਆ ਟੈਂਕੀ ਤੋਂ ਬਈ ਤੇਰੇ ਕੋਲ ਤਾਂ ਹੈਗੇ ਪੈਸੇ ਪੀਲੀ ਸ਼ਰਟ ਵਾਲਿਆ ਬਾਕੀ ਚੱਕਾਂ ਵਾਲੇ ਕੀ ਕਰਨ ਵਿਚਾਰੇ ਜਿਨ੍ਹਾਂ ਕੋਲ ਹੈ ਨਹੀਂ ਉਹ ਫਿਰ ਬਈ ਲੈ ਲੈਂਦੇ ਯਾਮੇ ਦੀ ਕਢਾਉਂਦੇ ਬੰਸਰੀ ਬੰਸਰੀ ਕੀ ਹੁੰਦੀ ਆ ਥੋੜੇ ਨਾਲ ਬਹੁਤਾ ਨੌਲੇਜ ਮੈਨੂੰ ਮੰਨਦਾ ਯਾਰ ਜਾ ਯਾਰ ਸਲਾਂਸਰ ਹੁੰਦੀ ਬੰਸਰੀ ਨੂੰ ਕਢਾ ਦਿਓ ਆਵਾਜ਼ ਵੱਧ ਜਾਂਦੀ ਫਿਰ ਯਾਮੇ ਦੀ ਯਾਮਾ ਕਿੱਦਾਂ ਚੱਲਦਾ ਫਿਰ ਉਹ ਪਹੁੰਚ ਗਿਆ ਅਗਲਾ ਕਾਲਸਰ ਚੌਂਕ ਕੋਲੇ ਇੱਥੋਂ ਦੀ ਆਵਾਜ਼ ਸੁਣਦੀ ਆ ਅਗਲੇ ਦੀ ਸੋ ਇਹ ਸੀਗਾ ਯਾਮਾ तो भी आ दो तीन गल्लां ਜਿਹੜੀਆਂ ਤੁਹਾਨੂੰ मैं सुनिया सुनातियां उरे ਆਪਾਂ आए हैं हरभजन मान बाई ਨੂੰ सुन ਉਹਨੂੰ नहीं बुलाउण लगे बाई बाई ਤਾਂ ਤਿਆਰ खड़ा साइड ਤੇ ਤੁਹਾਡੇ प्रोग्राम ਚੱਲਦੇ ਸੀ ਇਸ ਤਾਂ ਬਹੁਤ ਸਵੇਰ ਦੇ ਆਏ ਹੋਏ